प्राइवेट नौकरी करता हुए और प्राइवेट नौकरी करके सात लाख रुपए तनख्वाह मिलती हुई जे सरकार दे डिपार्टमेंट में जाए डिपार्टमेंट के रूल जेड़े है के वो रूल सब तूते होने रूलों के मुताबिक इन्हों ने आना सी रूल प्रोवाइड्स कि भाई तीन साल के लिए तुम दस 300 के हिसाब नाल तुसी करना है पर उत्थे भी कैबिनेट ने अप्रूव कर दिता मानयोग मंत्री जी ने उत्थे रिक्वेस्ट भी की कि इन्हों 5000 ग्रेड पे इन्हों और दे दी जाए वो ग्रेड पे इन्हों दे दी हूँ इन्हों 15300 मिल गया जो कि किसी कैटेगरी और शायद नहीं है मेरी जानकारी मुताबिक। अब इस फिर इन्हों जो सीनियोरिटी जी देती है वो 1 अप्रैल 2018 तो देती है जैसा कि ऑलरेडी 6 महीने उधर जा चुके हैं तो इतना सारा सब कुछ देने के बावजूद फिर ऑप्शन देता है ये सैलरी जो रिड्यूस करने की जो एक गल है कि कैंपेन जो मिस कैंपेन अनफॉर्चुनेटली जो फैलाया जा रहा है वो ठीक नहीं है। सैलरी रिड्यूस नहीं की जा रही जो लोग रेगुलर हो रहे हैं वो इस सैलरी से आ रहे हैं उन्होंने जी सीनियोरिटी है डिपार्टमेंट के लागू हो रही है वो 1/4/2018 तो लागू है उनका नाम रजिस्टर 1/4/2018 तो है उस तो पहला का नाम है नहीं तो उन्होंने सैलरी उन्होंने रिड्यूस नहीं जो सरकारी रजिस्टर है सरकारी रजिस्टर जो इन्हों का नाम है और नाम के आगे जो सैलरी लिखी जा रही है वो सैलरी ये है रिड्यूस तो होती है जो किसी की पहला कोई सैलरी हो सोसाइटिया बिल्कुल आराम रहे कोई गल नहीं है सोसाइटिया के सरकार की कमिटमेंट जो है वो ये है कि ठीक है सैलरी रिड्यूस नहीं होगी सोसाइटिया जो तुम्हें रहना है। फिर इन्हों की रिक्वेस्ट भी किया और भारत सरकार ने भी जो इन्हों की जो जिमें कि मंत्री जी ने हूँ ही दसिया है कि उत्थे उन्होंने नॉर्म फिक्स कर दिए एच पी सारी स्टेटा के लिए नॉर्म फिक्स किए हैं टीचर्स दे पहला वो पूरी सैलरी एग्री करते और जो तो प्रोग्राम चलिया उदों तो भारत सरकार तो हमेशा सैलरी अप्रूव होती रही है पर यह सैलरी ऐतकी जो है उन्होंने अपने आप जो है सारी स्टेटा की की असं ये नहीं कहते पंजाब की की है सारी स्टेटा की की है 15000 किसी कैटेगरी की की है किसी कैटेगरी की 20000 भी की है वो सारी डिटेल्स है तो सरकार ने तो फिर भी रिड्यूस नहीं की पंजाब सरकार ने उसके बावजूद भी इन्हों की सैलरी रिड्यूस नहीं की ये सोसाइटियाँ हैं ठीक है उत्थे रहें पर गल ये कि इन्होंने एक ऑप्शन देता है वो भी इन्होंने रिक्वेस्ट देता है तो ये कोई कोई किसी का नुकसान नहीं होंगे काम करते रहने अपनी तनखा लेंगे रहने बताली जाते अभी तो उन्होंने घट की नहीं सैलरी ये लोगों यूनियन जी ये लोगों गुमराह कर रही है सारियां अखबारों जो भी सा 1/4 सैलरी घटती कोई सैलरी नहीं इन्हों की कटी गई कोई घट नहीं की गई ना कटौती की गई है असी तुम पेलों दसाया सैकटरी साहब ने भी तुम समझाया भी 14000 टीचर टोटल से सैलरिया 6000 तो आ रहे 10300 तो पक्या होनी अपनी मर्जी ने आ गया उन्होंने 15 नहीं दिता गया वो 10300 तो भर्ती हो गया अपने आप पिछे अभी जो 3500 टीचर रखे है वो 800 टीचर साढ़े कहने तो बगैर वो उतो छड़ के सैलरिया 800 पहलों भर्ती हो गया साढ़े को अज तो साल 6 महीने पहलों सो असी उन्होंने कंपेल किया भी तुम उतो छड़ के आओ इन्हों तो 1500 तो किया 6 महीने बाद वो तो फिर 10300 के आए सो इस करके ये गमराह कर रहे हैं मैं वो गल नहीं करना चाहता चाहता भी जिते किसी कोई ठेस पहुंचे यूनियन कोई ठेस पहुंचे सो गल यूनियन जड़िया ने सियाने होना जे तुहानू सियाणियां नू जे समझ नहीं लगती फिर तुसीं कही जांदे हो जी ओह कहिंदे सैकटरी साहब गुमराह फिर तुहानू तां सारा कुछ दसदा हुण तुसीं आप समझ लो ये समझो जे इहदे च कोई कमी पेशी असीं मीडिया च बैठ के गल कर रहे हैं फिर जो तुम भी नहीं समझ लगती तो फिर कौन लोग पदाधिकारी हड़ताल नहीं रहे जगह जगह जी हड़ताल होती जा रही है एक गल सुनो रात मेरे अमृतसर इन्हें रात को की रात आया जी जगराता करना इन्होंने पुछो इन्होंने टीचर किए मगर उन्हें प्रेस वाले पूछा जी अजय किसान जुड़ियां जी जो बजुर्ग उठा करके उसे लाए उ गल आ भी ए मगर हम पार्टियां आ गई ए मगर पोलीटिकल पार्टियां आ गई मैं तो कह दिया जेडे उसे जाके धंधे तुम पता कौन बैठा उसे धंधे जाके कामरेडर यूनियन है कामरेड नाल वो अपन दूजिया यूनियन हम देखो कल टीचर ने यह दूजिया यूनियन नाल लाई फिर तो किन्ने टीचर किन्ने के लाए ने छड़ के सारे स्कूलों जाओ तुम स्कूलों जाओ
ਉੱਥੋਂ ਜਾ ਕੇ ਪਤਾ ਕਰੋ ਵੀ ਸਕੂਲ ਸਾਡੇ ਚੱਲ ਰਹੇ ਕਿ ਨਹੀਂ ਚੱਲ ਰਹੇ, ਆਪੇ ਤੁਹਾਨੂੰ ਸਾਰਾ ਕੁਛ ਸਬੀਅਤ ਦਾ ਪਤਾ ਲੱਗਾ। ਸੀਐਮ ਸਾਹਿਬ ਇੱਕ ਹੁਸ਼ਿਆਰਪੁਰ ਦੇ ਜੋ ਟੀਚਰਾਂ ਨੇ ਅੱਜ ਪ੍ਰਦਰਸ਼ਨ ਕੀਤਾ, ਉਹਨਾਂ ਨੇ ਵੀ ਇਹੀ ਐਲੀਗੇਸ਼ਨ ਲਗਾਈ ਕਿ ਜ਼ਿਲ੍ਹਾ ਸਿੱਖਿਆ ਅਧਿਕਾਰੀ ਜੋ ਹੈ ਉਹਨਾਂ ਨੇ ਗਲਤ ਆਂਕੜੇ ਜੋ ਦਿੱਤੇ ਹੈ ਉਸਕੀ ਵਜ੍ਹਾ ਸੇ ਉਹਨਾਂ ਨਿਲੰਬਨ ਹੋਇਆ ਹੈ। ਇਸ ਤਰ੍ਹਾਂ ਦਾ ਕਿਆ ਗੱਲ ਸੁਣੋ ਮੇਰੀ, ਮੈਂ ਤੁਹਾਨੂੰ ਫਿਰ ਉਹ ਗੱਲ ਕਰੀ ਜਾਂਦਾ, ਜੇ ਕੋਈ ਸਸਪੈਂਡ ਹੋਇਆ ਗਲਤ ਦੀ ਉਹਨੇ ਲਿਖ ਕੇ ਸਾਨੂੰ ਭੇਜਿਆ, ਅਸੀਂ ਵੇਖ ਲੈਂਦੇ ਹਾਂ ਜਿਹੜੇ ਟੀਚਰ ਸਾਡੇ ਸਕੂਲਾਂ 'ਚ ਨਹੀਂ, ਜਿਹੜੇ ਬੱਚਿਆਂ ਦਾ ਨੁਕਸਾਨ ਕਰਦੇ ਨੇ, ਜਿਹੜਾ ਵਰਕਿੰਗ ਡੇ ਵਾਲੇ ਦਿਨ ਜਿਹੜਾ ਟੀਚਰ ਬੱਚਿਆਂ ਨੂੰ ਛੱਡ ਕੇ ਉਹ ਧਰਨਿਆਂ 'ਚ ਜਾ ਕੇ ਬੈਠੇ, ਕੀ ਗੱਲ ਉਹਦੇ 'ਚ ਅਸੀਂ ਐਕਸ਼ਨ ਨਹੀਂ ਲੈ ਸਕਦੇ? ਉਹਦਾ ਐਕਸ਼ਨ ਜ਼ਰੂਰ ਲਾਂਗੇ, ਬਾਕੀ ਅਸੀਂ ਨਹੀਂ ਚਾਹੁੰਦੇ। ਹਾਂ ਛੁੱਟੀ ਵਾਲੇ ਦਿਨ ਧਰਨਾ ਦੇ ਦੇਣ, ਸਕੂਲ ਦੇ ਟਾਈਮ ਤੋਂ ਬਾਅਦ ਧਰਨਾ ਦੇ ਦੇਣ, ਡੈਮੋਕਰੇਸੀ ਆ, ਹਰ ਇੱਕ ਦਾ ਰਾਈਟ ਬਣਦਾ, ਅਸੀਂ ਕਿਸੇ ਨੂੰ ਰੋਕਦੇ ਨਹੀਂ। ਅਸੀਂ ਤਾਂ ਇਹਨਾਂ ਨੂੰ ਕੋਈ ਸਖਤੀ ਨਹੀਂ ਕੀਤੀ। ਲੋਕ ਵੇਖੋ, ਲੋਕ ਕਈ ਹੁਣ ਵੇਖੋ ਮੇਰੇ ਘਰ ਆਉਣਾ ਆਲਾ ਦੁਆਲਾ ਲੋਕ ਰਹਿੰਦੇ, ਲੋਕਾਂ ਦਾ ਕੀ ਕਸੂਰ ਹੈ? ਲੋਕਾਂ ਦੇ ਬੱਚੇ ਉਹਨਾਂ ਦੇ ਖਿਲਾਫ ਤਾਂ ਕਾਰਵਾਈ ਕਰ ਦਿੱਤੀ, ਲੇਕਿਨ ਇੱਕ ਵੀਡੀਓ ਆਈ ਸੀ ਐਜੂਕੇਸ਼ਨ ਬੋਰਡ ਦੇ ਵਿੱਚ, ਤੁਸੀਂ ਵੀ ਸ਼ਾਇਦ ਦੇਖੀ ਹੋਵੇ ਕਿ ਅਧਿਕਾਰੀ ਜਿਹੜੇ ਸੀ ਉਹ ਡਾਂਸ ਪਾਰਟੀ ਕਰ ਰਹੇ ਸੀ ਉੱਥੇ। ਉਹ ਬੋਰਡ ਦੇ ਮੁਲਾਜ਼ਮ ਹੈ ਜੀ, ਐਜੂਕੇਸ਼ਨ ਡਿਪਾਰਟਮੈਂਟ ਕੋਈ ਨਹੀਂ ਹੈ, ਬੋਰਡ ਵੀ ਸਾਡਾ ਹੈ। ਇੱਕ ਮਿੰਟ ਦੇਖੋ, ਸੈਕਟਰੀ ਸਾਹਿਬ ਇੱਕ ਸੈਪਰੇਟ ਅਦਾਰਾ, ਇਹ ਐਜੂਕੇਸ਼ਨ ਡਿਪਾਰਟਮੈਂਟ ਦੇ ਸੈਕਟਰੀ ਨੇ, ਉੱਥੇ ਸਾਡਾ ਚੇਅਰਮੈਨ ਦੇਖਦਾ ਸਰ। ਬੋਰਡ ਜਿਹੜਾ ਹੈ ਉਹਨੂੰ ਇੰਡੀਪੈਂਡੈਂਟ ਅਧਿਕਾਰ ਆਪਣੇ ਹੈਗੇ ਨੇ, ਉੱਥੇ ਚੇਅਰਮੈਨ ਬੈਠਦਾ, ਮੈਂਬਰ ਨੇ ਸਾਡੇ ਐਜੂਕੇਸ਼ਨ ਬੋਰਡ ਦੇ, ਉਹ ਉੱਥੇ ਉਹਨਾਂ ਦਾ ਆਪਣਾ ਹਾਊਸ ਹੈ, ਆਪ ਉੱਥੇ ਬੋਰਡ ਦੀ ਮੀਟਿੰਗ ਹੁੰਦੀ ਆ, ਬੋਰਡ ਲੈਵਲ ਦੇ ਫੈਸਲੇ ਆਪ ਲਈ ਜਾਂਦੇ ਨੇ। ਹੁਣ ਜੇ ਕੋਈ ਉੱਥੇ ਫੰਕਸ਼ਨ ਹੁੰਦਾ, ਕੋਈ ਖੁਸ਼ੀ ਮਨਾਉਂਦਾ, ਕੋਈ ਖੁਸ਼ੀ ਵਾਲਾ ਫੰਕਸ਼ਨ ਹੁੰਦਾ, ਤਾਂ ਫਿਰ ਮਾੜਾ ਮੋਟਾ ਜੇ ਕੋਈ ਇਹੋ ਜਿਹਾ ਕੰਮ ਹੋ ਵੀ ਜਾਵੇ, ਹੁਣ ਤੁਸੀਂ ਉਹ ਇੱਥੇ ਕੋਈ ਖੁਸ਼ੀ ਕਰਨੀ ਹੋਵੇ ਸਾਰੇ ਮੀਡੀਆ ਵਾਲੇ ਨੇ, ਤਾਂ ਮੈਨੂੰ ਉਮੀਦ ਹੈ ਤੁਸੀਂ ਵੀ ਇਹੋ ਕੰਮ ਕਰੋਗੇ। ਸੋ ਅਸੀਂ ਫਿਰ ਵੀ ਵੇਖ ਰਹੇ ਹਾਂ ਜਿਹੜਾ ਵਰਕਿੰਗ ਡੇ ਆ, ਵਰਕਿੰਗ ਡੇ ਵਾਲੇ ਦਿਨ ਕੋਈ ਵੀ ਇਹੋ ਜਿਹਾ ਕੰਮ ਨਾ ਹੋਵੇ, ਛੁੱਟੀ ਤੋਂ ਬਾਅਦ ਜਦੋਂ ਛੁੱਟੀ ਹੋਵੇ ਜੋ ਮਰਜ਼ੀ ਉਹ ਕਰੇ। ਹੁਣ ਹਰ ਬੰਦੇ ਨੂੰ ਵੇਖੋ, ਹੁਣ ਕਿਸੇ ਨੂੰ ਸਾਡੀ ਡੈਮੋਕਰੇਸੀ ਕਿੰਨੀ ਸਟਰੋਂਗ ਹੈ, ਕਿੱਡਾ ਲੋਕਤੰਤਰ ਸਾਰੇ ਵਰਲਡ 'ਚ ਸਾਡਾ, ਸਾਰਿਆਂ ਤਕੜਾ ਜਿਹੜਾ ਲੋਕਤੰਤਰ ਜਿਹੜਾ ਸਾਡਾ ਮੁਲਕ ਹੈ ਹਿੰਦੁਸਤਾਨ, ਡੈਮੋਕਰੇਸੀ ਹਰ ਇੱਕ ਨੂੰ ਅਧਿਕਾਰ ਹੈ। ਹੁਣ ਸੜਕਾਂ 'ਤੇ ਭੰਗੜੇ ਪਾਈ ਜਾਂਦੇ ਨੇ ਨਵੇਂ ਸਾਲ ਵਾਲੇ ਦਿਨ, ਕੋਈ ਰੋਕ ਲਏਗਾ? ਉਹ ਤਾਂ ਕੋਈ ਬੈਠੇ ਕੋਈ ਰੋਕ ਲਏਗਾ? ਕੋਈ ਮੀਟਿੰਗ ਸੀ ਨਹੀਂ, ਮੈਂ ਬਤਾਤਾ, ਲੈਟ ਮੀ ਐਕਸਪਲੇਨ। ਇਹ ਬੋਰਡ ਕਾ ਪ੍ਰੋਗਰਾਮ ਥਾ ਟੋਟਲੀ, ਔਰ ਐਨਸੀਆਰਟੀ ਨੇ ਜੋ ਮੁਝੇ ਬਤਾਇਆ ਗਿਆ, ਉਹ ਐਨਸੀਆਰਟੀ ਨੇ ਕੋਈ ਮਤਲਬ ਮੋਟੀਵੇਸ਼ਨਲ ਟ੍ਰੇਨਿੰਗ ਉਹ ਕਰਾਉਣ ਕੇ ਲਈ ਬੋਰਡ ਮੈਂ ਆਇਆ, ਸਭੀ ਸਟੇਟੋ ਮੈਂ ਜਾ ਰਹੇ ਹਾਂ, ਔਰ ਵਹਾਂ ਪੇ ਉਨਕੀ ਇੱਕ ਐਕਟੀਵਿਟੀ ਹੈ ਕਿ ਆਪਣਾ ਕੋਈ ਲੋਕਲ ਕੋਈ ਮਿਊਜ਼ਿਕ ਜਾਂ ਲੋਕਲ ਕੋਈ ਵੀ ਆਪਕੇ ਜੋ ਕੋਈ ਵੀ ਐਸੀ ਐਕਟੀਵਿਟੀ, ਕਲਚਰਲ ਐਕਟੀਵਿਟੀ ਆਪ ਕਰ ਸਕਤੇ ਹੈ, ਇਸ ਏ ਪਾਰਟ ਆਫ ਦੇਅਰ ਮੋਟੀਵੇਸ਼ਨਲ ਐਕਸਰਸਾਈਜ਼ ਜਾਂ ਆਪਣੀ ਉਸਕੀ ਟ੍ਰੇਨਿੰਗ, ਉਸਕਾ ਪਾਰਟ ਹੈ, ਉਸਕਾ ਕਰਾਇਆ, ਐਜੂਕੇਸ਼ਨ ਡਿਪਾਰਟਮੈਂਟ ਕੋ ਉਸਕੀ ਸੂਚਨਾ ਵੀ ਨਹੀਂ। ਬਟ ਐਨੀਵੇ, ਇਹ ਜੋ ਕੁਛ ਜਿਹੜੇ ਲੋਕਾਂ ਨੇ ਜੋ ਅਨਸਕਰੂਪਲਸ ਐਲੀਮੈਂਟਸ ਨੇ, ਦੀ ਵੇ ਇਟ ਹੈਜ਼ ਬੀਨ ਪ੍ਰੈਜੈਂਟਿਡ ਇਨ ਏ ਵੈਰੀ ਬੈਡ ਮੈਨਰ, ਉਹਦੇ ਬਾਰੇ ਵੀ ਮੰਤਰੀ ਜੀ ਨੇ ਆਰਡਰ ਕੀਤੇ ਹੈ, ਚੇਅਰਮੈਨ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨੂੰ ਚਿੱਠੀ ਲਿਖੀ ਗਈ ਹੈ ਵਿਭਾਗ ਵੱਲੋਂ, ਇਹਦੀ ਪੂਰੀ ਰਿਪੋਰਟ ਮੰਗੀ ਗਈ ਹੈ, ਉਹਦੇ ਵਿੱਚ ਉਹਨਾਂ ਨੂੰ ਰਿਕੁਐਸਟ ਕੀਤੀ ਗਈ ਹੈ ਕਿ ਸੈਕਟਰੀ ਬੋਰਡ ਤੋਂ ਜੋ ਕਿ ਪ੍ਰਸ਼ਾਂਤ ਜੀ ਹੈ ਬੈਠੇ ਇੱਥੇ, ਇਹਨਾਂ ਨੇ ਇਹਨਾਂ ਦੇ ਰਾਹੀਂ ਇਨਕੁਆਇਰੀ ਕਰਾਉਣੀ ਹੈ, ਜੋ ਵੀ ਜ਼ਿੰਮੇਵਾਰ ਹੋਊਗਾ, ਜੇ ਕੋਈ ਗਲਤ ਹੋਇਆ ਉਹਦੇ ਸਿਸਟਮ ਤੋਂ ਬਾਹਰ ਜਾ ਕੇ ਜੇ ਕਿਸੇ ਨੇ ਕੀਤਾ ਤਾਂ ਇਨਕੁਆਇਰੀ ਉਹਦੀ ਐਕਸ਼ਨ ਹੋ ਜਾਏਗਾ। ਮੰਤਰੀ ਸਾਹਿਬ 5178 ਟੀਚਰਾਂ ਦੇ ਮਾਮਲੇ 'ਚ ਕੀ ਅੱਗੇ? ਅਸੀਂ ਪੱਕਿਆ ਕਰ ਰਹੇ ਜੀ, ਜਲਦੀ ਕਰ ਰਹੇ, ਫੈਸਲਾ ਕਰ ਰਿਹਾ ਸਰਕਾਰ ਨੇ, ਉਹਨਾਂ ਨੂੰ ਅਸੀਂ 2019 'ਚ ਸਾਰਿਆਂ ਨੂੰ ਪੱਕਿਆ ਹੁਣ ਕਰਦੇ ਨੇ, ਜਿਹੜਾ ਉਹਨਾਂ ਦਾ ਫੁੱਲ ਸੈਲਰੀ ਆ ਜਿਹੜੀ ਉਹਨਾਂ ਨੂੰ ਅਸੀਂ ਪ੍ਰੈਅਰ 'ਚ ਦੇ ਰਹੇ ਹਾਂ। ਇਹ ਪੂਰੀ ਪੈਂਡਿੰਗ ਜਿਹੜੀ ਵਾਪਈ ਉਹ ਦੇ ਕੇ ਬਕਾਇਆ, ਬਸ ਜਿੰਨੇ ਵੀ ਉਹਨਾਂ ਦੇ ਟੀਚਰ ਜਿਹੜੇ ਨੇ ਉਹ ਜ਼ਿਆਦਾ ਟੀਚਰ ਨਹੀਂ, 2200 ਦੇ ਕਰੀਬ 2250 ਟੀਚਰ ਆ, ਉਹਨਾਂ ਦਾ ਅਸੀਂ ਫੈਸਲਾ ਕਰ ਲਿਆ 5 ਸਾਲ ਏਰੀਅਰ ਸਰ ਹੋਏਗਾ ਜਿਹੜਾ। ਅਸੀਂ ਵੇਖੋ ਜਿਹੜਾ ਜਾਇਜ਼ ਹੈ, ਜੋ ਜਾਇਜ਼ ਅਸੀਂ ਆਲਰੇਡੀ ਕਰ ਰਹੇ ਹਾਂ, ਭਾਵੇਂ ਸਾਡੀ ਫਾਈਨੈਂਸ਼ੀਅਲ ਪੋਜੀਸ਼ਨ ਜਿਹੜੀ ਹੈ ਸਰਕਾਰ ਦੀ, ਇਹ ਸਾਨੂੰ ਇੰਨਾ ਵੱਡਾ, ਸਾਨੂੰ 2,00,000 ਕਰੋੜ ਰੁਪਏ ਦਾ ਕਰਜ਼ਾ ਛੱਡ ਕੇ ਗਏ, ਫਿਰ ਵੀ ਅਸੀਂ ਕਰ ਰਹੇ ਹਾਂ ਵੀ ਟੀਚਰਾਂ ਦਾ ਜੇ ਬੱਚਿਆਂ ਨੂੰ ਅਸੀਂ ਐਜੂਕੇਸ਼ਨ ਦੇਣੀ ਹੈ, ਚੰਗੀ ਕੁਆਲਿਟੀ ਐਜੂਕੇਸ਼ਨ ਦੇਣੀ ਆ, ਫਿਰ ਸਾਨੂੰ ਇਸ ਡਿਪਾਰਟਮੈਂਟ ਦਾ ਸੋਚਣਾ ਪਊਗਾ। ਅਸੀਂ ਸੋਚ ਰਹੇ ਹਾਂ, ਅਸੀਂ ਸਾਰਾ ਕੁਝ ਕਰ ਰਹੇ ਹਾਂ, ਇਹਨਾਂ ਨੂੰ ਆਲਰੇਡੀ ਅਸੀਂ ਆਲਰੇਡੀ ਅਸੀਂ ਫੈਸਲਾ ਕਰ ਲਿਆ, ਉਹਨਾਂ ਨੂੰ ਪੱਕਿਆ ਜਿਹੜਾ ਉਹਨਾਂ ਨੂੰ ਅਸੀਂ 2019 ਉਹ ਪੱਕੇ ਸਰ, ਉਹਨਾਂ ਨੂੰ 10 ਮਹੀਨੇ ਹੋ ਗਏ ਉਡੀਕਦਿਆਂ ਨੂੰ, ਵੈਸੇ ਵੇਖੋ ਉਹਨਾਂ ਦੇ ਕੰਟਰੈਕਟ 'ਚ ਲਿਖਿਆ ਜੋ ਅਸੀਂ ਫੈਸਲਾ ਕਰ ਲਿਆ ਹੋ ਗਿਆ। ਦੇਖੋ ਜਿਹੜਾ ਥੋੜ੍ਹਾ ਬਹੁਤਾ ਟਾਈਮ ਲੱਗਦਾ, ਹਰ ਚੀਜ਼ ਨੂੰ ਟਾਈਮ ਲੱਗਦਾ, ਸਾਰਾ ਕੁਝ ਵੇਖਣਾ ਪੈਂਦਾ, ਉਹਦੇ ਨਾਲ ਸਾਨੂੰ 110 ਕਰੋੜ ਦਾ ਸਾਲ ਦਾ ਫਰਕ ਪੈਣਾ 2200 ਟੀਚਰ ਨੂੰ। ਸੋ 110 ਕਰੋੜ ਰੁਪਈਆ ਜਿਹੜਾ ਉਹਨਾਂ ਨੂੰ ਅਸੀਂ ਉਹਨੂੰ ਜ਼ਿਆਦਾ ਦੇਣ ਜਾ ਰਹੇ ਹਾਂ। ਅਸੀਂ
ਅਪ੍ਰੈਲ 'ਚ ਚੌਥੇ ਮਹੀਨੇ ਜਿਹੜਾ ਅਸੀਂ ਉਹ ਫੈਸਲਾ ਜਿਹੜਾ ਉਹ ਇਹਨਾਂ ਨੂੰ ਕਰ ਲਿਆ ਆਲਰੇਡੀ ਕਰ ਲਿਆ ਅਪ੍ਰੈਲ ਤੋਂ ਅਸੀਂ ਚਾਲੂ ਕਰ ਰਹੇ ਜੀ ਇਹਨਾਂ ਦਾ। ਮੰਤਰੀ ਸਾਹਿਬ ਕਾਫੀ ਦਿਨਾਂ ਤੋਂ ਜਿਹੜੇ ਟੀਚਰ ਧਰਨੇ ਤੇ ਬੈਠੇ ਹੋ ਉਹ ਉਡੀਕ ਕਰ ਰਹੇ ਕਿ ਕਦੋਂ ਮੰਤਰੀ ਸਾਹਿਬ ਉਹਨਾਂ ਕੋਲ ਆ ਕੇ ਗੱਲ ਕਰਨ, ਕਿ ਤੁਸੀਂ ਜਾਓਗੇ ਉਹਨਾਂ ਕੋਲ ਕੋਈ ਗੱਲ ਕਰਨ, ਕਿਉਂਕਿ ਬਾਰ ਬਾਰ ਇਹ ਇਲਜ਼ਾਮ ਲੱਗ ਰਹੇ ਨੇ ਕਿ ਤੁਸੀਂ ਕਹਿ ਰਹੇ ਹੋ ਕਿ ਉਹਨਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਉਹ ਕਹਿ ਰਹੇ ਕਿ ਤੁਹਾਨੂੰ ਗੁੰਮਰਾਹ ਕੀਤਾ ਜਾ ਰਿਹਾ, ਵਿੱਚ ਦਾ ਰਸਤਾ ਕੱਢ। ਮੇਰੀ ਗੱਲ ਸੁਣ, ਅੱਗੇ ਯੂਨੀਅਨ ਆਉਂਦੇ ਰਹੇ ਨਾ, ਮੇਰੇ ਨਾਲ ਪਹਿਲਾਂ ਬੈਠ ਜਾਣ, ਬੈਠ ਚੱਲ ਕੇ ਕਹਿਣ ਵੀ ਅਸੀਂ ਫੈਸਲਾ ਕਰਕੇ ਗਏ ਨਹੀਂ ਕਰਕੇ 5000 ਰੁਪਈਆ ਟੀਚਰਾਂ ਨੂੰ ਵੱਧ ਕਿਹਨੇ ਕਹਿਣ ਤੇ ਸਰਕਾਰ ਨੇ ਦਿੱਤਾ, ਇਹ ਮੇਰੇ ਨਾਲ ਗੱਲ ਕਰ ਰਿਹਾ। 3 ਮੀਟਿੰਗਾਂ 'ਚ 10,000 ਤੇ 15,000 ਕਿਹਨੇ ਕਰਾਇਆ? ਇੱਥੇ ਯੂਨੀਅਨ ਨੇ ਕਰਾਇਆ, ਇੱਥੇ ਟੇਬਲ 'ਤੇ ਕਰਵਾਇਆ, ਉਹੀ ਮੈਂ ਕੈਬਨਿਟ 'ਚ ਪੌਣਾ ਘੰਟਾ ਲਾ ਕੇ ਸਾਰਿਆਂ ਨੂੰ ਕਿਹਾ ਵੀ ਨਹੀਂ ਇਹ 10 ਸਾਲ ਤੋਂ ਲੱਗੇ, 5000 ਕਿਸ ਤਰ੍ਹਾਂ ਕਿਸ ਤਰ੍ਹਾਂ ਇਹਨਾਂ ਦਾ ਵਧਾਓ। ਸਾਰੀ ਕੈਬਨਿਟ ਮੇਰੇ ਨਾਲ ਸਹਿਮਤ ਹੋਈ, CM ਸਾਹਿਬ ਸਹਿਮਤ ਸਨ ਵੀ ਚਲੋ 10 ਸਾਲ ਦੇ ਇਹਨਾਂ ਨੂੰ 5000 ਹੋਰ ਦੇ ਦਿਓ। ਜਿਹੜੇ ਇਹਨਾਂ 6000 ਆਏ ਨੇ ਆਪਣੇ ਆਪ ਆਏ ਨੇ, ਉਹ ਤਾਂ ਫਿਰ 10,300 ਦੇ ਆ ਗਏ, ਅਸੀਂ ਤਾਂ ਫਿਰ 15,300 ਇਹਨਾਂ ਨਾਲ ਕੈਬਨਿਟ ਕੈਪਟਨ ਸਾਹਿਬ ਨੇ ਕਰਤਾ ਇਹਨਾਂ ਦਾ। ਸੋ ਗੱਲ ਹੈ ਮੇਰੇ ਨਾਲ ਆ ਕੇ ਗੱਲ ਕਰ ਲੈਣ, ਜੇ ਮੈਨੂੰ ਕਹਿ ਦੇਣ ਵੀ ਮੇਰੇ 'ਚ ਇੰਨਾ ਵੀ ਮੈਂ ਕੋਈ ਗਲਤ ਕਹਿੰਦਾ ਵਾਂ ਤਾਂ ਫਿਰ ਮੈਂ ਸਾਰਾ ਕੁਛ ਛੱਡ ਦੂੰ। ਪ੍ਰਧਾਨ ਇੱਥੇ ਬੈਠ ਕੇ ਇਸੇ ਟੇਬਲ ਤੇ ਬੈਠ ਕੇ ਇਸ ਤੋਂ 15-20 ਦਿਨ ਪਹਿਲਾਂ ਮੇਰੇ ਨਾਲ ਫੈਸਲਾ ਕਰਕੇ ਗਏ ਵੀ ਚਲੋ ਸਾਨੂੰ 5000 ਨਾਲ ਦਵਾ ਦਿਓ ਤੇ ਅਸੀਂ ਬੜੇ ਖੁਸ਼ ਰਹਾਂਗੇ। ਕੋਈ ਇਹਦਾ ਸਰ ਇਹ ਹੱਲ ਨਹੀਂ ਹੋ ਸਕਦਾ ਵੀ ਜਿੰਨੇ ਕੇਂਦਰ ਸਰਕਾਰ ਦੇ ਰਹੀ ਹੈ ਪੈਸੇ ਉਹਨੇ ਪੰਜਾਬ ਸਰਕਾਰ ਆਪਣੇ ਕੋਲੋਂ ਪਾ ਦੇ, ਕਿਤਨਾ ਕਿਤੇ ਇਹਦਾ ਹੱਲ ਨਿਕਲ ਸਕਦਾ ਮਸਲਾ, ਕਿਉਂਕਿ 10 ਸਾਲ ਤਾਂ ਹੋ ਗਏ ਜੇ ਨਹੀਂ ਉਹਨਾਂ ਸਰਕਾਰ ਆਪਾਂ ਪੰਜਾਬ ਪਾ ਦੇਵੇ, ਨਹੀਂ ਜਿੰਨਾ ਕੇਂਦਰ ਦਿੰਦੀ ਉਹਨੂੰ ਪੰਜਾਬ ਪਾ ਦੇਵੇ। 9000 ਜੇ ਸਰਕਾਰ ਦੇ ਰਹੀ ਹੈ, 9000 ਜੋ ਦੇ ਰਹੀ ਹੈ ਤੇ ਜੇ ਅਸੀਂ ਤੁਸੀਂ ਉਹਨਾਂ ਪਾ ਦਿਓ ਤਾਂ 18 ਹੀ ਹੋਏਗਾ। ਚਲੋ ਇੱਕ ਮਿੰਟ, ਅਸੀਂ 15,300 ਕਰਤਾ ਇਹਨਾਂ ਨੂੰ ਆਲਰੇਡੀ ਅਸੀਂ ਦੇਤਾ, ਜੇ ਹੁਣ ਭਾਰਤ ਸਰਕਾਰ ਨੇ ਹੋਰ ਸਾਲ ਨੂੰ ਹੱਥ ਚੁੱਕ ਲੈਣਾ, ਇਹ ਤਾਂ ਹੁਣ ਪਰਮਾਨੈਂਟ ਸਾਡੇ ਇੰਪਲਾਈ ਬਣ ਗਏ, ਇਹਨਾਂ ਨੂੰ ਹੁਣ ਕੀ ਚਾਹੀਦਾ? ਇਹਨਾਂ ਨੂੰ ਤਾਂ 2.5 ਸਾਲਾਂ ਬਾਅਦ ਫੁੱਲ ਸੈਲਰੀ ਮਿਲਣ ਲੱਗ ਪੈਣੀ ਆ। 18,000 ਦੀ ਗੱਲ ਕਰਦੇ ਹੋ, ਇਹਨਾਂ ਕੋਲ ਅੱਜ ਅਸੀਂ 18,000 ਦੇ ਦਿੰਦੇ ਸਾਰੀ ਉਮਰ ਆਪਣਾ, ਜਿੰਨਾ ਚਿਰ ਰਿਟਾਇਰ ਨਹੀਂ ਹੁੰਦੇ 18,000-20,000 ਤੇ ਕੰਮ ਕਰੀਆ ਅਸੀਂ ਫਿਰ ਦੇ ਦਿੱਤੇ। ਤੁਸੀਂ ਸਾਡੀ ਗੱਲ ਨਹੀਂ ਸਮਝਦੇ, ਅਸੀਂ ਕਹਿ ਰਹੇ ਹਾਂ ਵੀ ਇਹਨਾਂ ਨੂੰ ਅਸੀਂ ਫੁੱਲ ਸੈਲਰੀ ਤਾਂ ਰੱਖ ਲਿਆ, ਹੁਣ ਜੋ ਸਾਨੂੰ ਰੂਲਸ ਜਿਹੜੇ ਨੇ ਉਹ ਲਾਓ ਹੀ ਨਹੀਂ ਕਰਦੇ ਵੀ ਅਸੀਂ ਜਿਹੜਾ ਇਹਨਾਂ ਨੂੰ 9,000 ਦੇ ਦਈਏ 10,000 ਦੇ ਦਈਏ, ਜੇ ਪਰਮਾਨੈਂਟ ਹੋਇਆ ਉਹ ਸਿਸਟਮ ਹੈ ਉਹਦਾ। ਨਹੀਂ ਉਹ ਇੰਨਾ ਕੁ ਕਹਿ ਰਿਹਾ ਕਿ ਤੱਕਾ ਇਹ ਹੈ ਕਿ 10 ਸਾਲ ਕੰਮ ਕਰਦੇ ਨੇ ਉਹ ਫਿਰ ਪ੍ਰੋਬੇਸ਼ਨ ਪੀਰੀਅਡ ਕਿਉਂ 3 ਸਾਲ ਫਿਰ ਹੋਊਗਾ? ਮੇਰੀ ਗੱਲ ਨਹੀਂ, ਜਿਹੜੇ 10 ਸਾਲ ਕੰਮ ਜਿਹੜਾ 6000 ਛੱਡ ਕੇ ਪਹਿਲਾਂ ਆਇਆ ਉਹ ਵੀ 10 ਸਾਲ ਹੋ ਗਏ ਨਾ ਉਹਨਾਂ ਨੂੰ। ਤੁਸੀਂ ਕਿਸੇ ਬੰਦੇ ਦੇ ਯਾਰ ਸਮਝੋ ਗੱਲ ਸਾਡੀ ਨੂੰ ਵੀ ਸਾਨੂੰ ਜੇ ਇਹਦਾ ਪਰਮਾਨੈਂਟ ਹੋਣਾ ਫਿਰ ਇਹੋ ਹੀ ਕਾਨੂੰਨ ਜਿਹੜਾ ਆ ਉਹਨੂੰ ਫਾਲੋ ਕਰਨਾ ਪਊਗਾ ਇਹਨਾਂ ਨੂੰ, ਜੇ ਨਹੀਂ ਤੇ 18 ਕੋਈ ਲੈਣਾ ਨਾ ਫਿਰ 42 ਲਈ ਜਾ, ਫਿਰ 42 ਲਈ ਜਾ। ਦੱਸੋ ਤੁਸੀਂ ਕਿਹੜੇ ਬੰਦੇ ਨਹੀਂ ਆਉਂਦੇ? ਅਸੀਂ ਇਹਨਾਂ ਨੂੰ ਕੋਈ ਕੰਪੈਲ ਨਹੀਂ ਕਰਦੇ, ਇਹ ਲੋਕਾਂ ਨੂੰ ਇਹੋ ਗੁੰਮਰਾਹ ਕਰ ਰਹੇ ਨੇ ਜੀ ਇਹਨਾਂ ਨੇ 1/4 ਜਿਹੜੀ ਆ ਜੀ 3/3 ਸੈਲਰੀ ਕੱਟ ਲਈ, ਅਸੀਂ ਤਾਂ 5 ਵੀ ਇਹਨਾਂ ਦਾ ਕੱਟਿਆ, 5 ਨਹੀਂ ਕੀਤੇ, ਅਸੀਂ ਤਾਂ ਕੋਲੋਂ ਪਾ ਕੇ ਦੇਣ ਲੱਗੇ ਇਹਨਾਂ ਨੂੰ। ਫਿਰ ਪਰਮਾਨੈਂਟ ਇਹਨਾਂ ਨੂੰ ਸਰਕਾਰ ਦੇ ਇੰਪਲਾਈ ਬਣਾ ਰਹੇ ਆ ਐਜੂਕੇਸ਼ਨ ਡਿਪਾਰਟਮੈਂਟ ਦੇ, ਯਾਰ ਤੁਸੀਂ ਵੀ ਹੋ, ਤੁਸੀਂ ਤਾਂ ਗੱਲ ਸਮਝ ਲਈ ਸਾਰਿਆਂ ਨੇ। ਸਰ ਪੀਸੀ ਸਭ ਸਰ ਆਉਂਦਾ ਜੀ ਉਹਨੇ ਵੀ 15,600 ਮੈਂ ਕਿਹਾ ਜੀ ਇਹਨਾਂ ਨੂੰ ਜਦੋਂ ਬੇਸਿਕ ਜਿੰਨੇ ਵੀ ਆਉਣਾ ਬੇਸਿਕ ਦੇ ਆਉਣਾ, ਭਾਵੇਂ ਕੋਈ PCS ਆਉਂਦਾ ਪੰਜਾਬ 'ਚ, ਜੇ ਸਭ ਤੋਂ ਵੱਡੀ ਕੋਈ ਪੋਸਟ ਹੈਗੀ ਸਟੇਟਾਂ ਦੀ PCS ਦੀ ਹੈ ਨਾ, PCS ਦੀ ਹੈ ਨਾ, ਜੇ ਉਹ 15,000 ਤੇ ਆ ਕੇ 3 ਸਾਲ ਕੰਮ ਕਰ ਸਕਦੇ ਤੇ ਇਹ ਤੋਂ ਨਹੀਂ 3 ਸਾਲ ਤੱਕ ਕਰ ਸਕਦੇ 2.5 ਸਾਲ, ਜੇ ਇਹਨਾਂ ਸਰਕਾਰ ਦਾ ਇੰਪਲਾਈ ਬਣਨਾ ਐਜੂਕੇਸ਼ਨ ਡਿਪਾਰਟਮੈਂਟ ਦਾ ਫਿਰ ਇਹ ਕਿਉਂ ਨਹੀਂ ਕਰ ਸਕਦੇ? ਇਹਨਾਂ ਨੂੰ ਤਾਂ ਸ਼ੁਕਰ ਕਰਨਾ ਚਾਹੀਦਾ ਸਰਕਾਰ ਦਾ ਕਿ ਐਡੀ ਵੱਡੀ ਫੌਜ ਜਿਹੜੀ ਆ 9,000 ਟੀਚਰ ਅਸੀਂ ਆਪ ਸਰਕਾਰ ਨੇ ਲੈ ਲਿਆ ਵੀ ਇਹ ਵਿਚਾਰੇ ਬੇਰੁਜ਼ਗਾਰ ਨਾ। ਦੂਜਾ ਜਿਹੜੀ ਇਹ ਗੱਲ ਕਰ ਰਹੇ ਨੇ, ਮੈਂ ਸਮਝਦਾ ਇਸ ਤੋਂ ਵੱਡਾ ਫੈਸਲਾ ਕੋਈ ਹੋ ਨਹੀਂ ਸੀ ਸਕਦਾ, ਫਿਰ ਇਹਨਾਂ ਦੀ ਸਲਾਹ ਨਾ ਕੀਤਾ, ਫਿਰ ਇਹਨਾਂ ਨੂੰ ਜੋ ਇਹਨਾਂ ਕਿਹਾ ਯੂਨੀਅਨ ਨੇ ਇਹਨਾਂ ਨੂੰ ਪੁੱਛ ਕੇ ਦਿੱਤਾ, ਫਿਰ ਜਾ ਕੇ ਹੁਣ ਧਰਨਿਆਂ 'ਤੇ ਬਹਿਣ ਜਾਂ ਇਹਨਾਂ ਨੂੰ ਗੁਮਰਾਹ ਕਰਨ, ਇਹਨਾਂ ਦੇ ਘਰਾਂ 'ਚ ਜਾਣ ਵੀ ਨਾ ਜਹਿਣ ਨਾ ਕਰਿਓ ਜੀ, ਤੁਸੀਂ ਜਾਓ ਨਾ ਜੀ ਤੁਹਾਨੂੰ ਫੁੱਲ ਛੱਡ ਦਿੰਦੇ। ਸੁਣੀ ਸਾਹਿਬ 8,800 ਟੀਚਰਾਂ ਨੂੰ ਤੁਸੀਂ ਕਹਿ ਰਹੇ ਹੋ ਵੀ ਜਿਹੜੇ ਹੁਣ ਤੁਸੀਂ ਪ੍ਰੋਬੇਸ਼ਨ ਦੇ ਰੱਖ ਕੇ ਪੱਕੇ ਕਰ ਰਹੇ ਹੋ ਸਰਕਾਰੀ ਨੌਕਰੀ ਦੇ ਰਹੇ ਹੋ, ਤੁਸੀਂ ਕਹਿ ਰਹੇ ਹੋ ਇੱਕ
ਭਾਰ ਜਿਹੜਾ ਖਜ਼ਾਨੇ ਤੇ ਪੈ ਰਿਹਾ ਸਰਕਾਰੀ ਤੇ 400 ਕਰੋੜ ਰੁਪਇਆ ਸਾਲ ਦਾ ਹਾਂਜੀ 400 ਕਰੋੜ ਦੇਣਾ ਪਏਗਾ ਤੁਹਾਡੇ ਮੁਤਾਬਕ ਫਿਰ ਜਿਹੜਾ ਸਰ ਤੁਸੀਂ ਹੁਣ 8886 ਵਿੱਚ ਖਿੱਚੋ ਤੁਹਾਨੂੰ ਇੰਨੀ ਹੈ ਹਰ ਘਰ ਨੌਕਰੀ ਦਾ ਵਾਅਦਾ ਕਿਵੇਂ ਪੂਰਾ ਕਰੋਗੇ ਤੁਸੀਂ ਹੁਣ ਅੱਜ ਜਿਹੜਾ ਨਾ ਇਸੇ ਮਸਲੇ ਦੀ ਆਪਾਂ ਰਹੀਏ ਹੁਣ ਗੱਲਾਂ ਤੇ ਫਿਰ ਪ੍ਰੈਸ ਕਾਨਫਰੰਸ ਸਾਰੀ ਰਾਤ